ਪੈਗਿਆ ਵੋਟਾਂ ਹਾਂਜੀ ਵੋਟਾਂ ਬਹੁਤ ਵਧੀਆ ਪੈਗਿਆ ਸ਼ੁਕਰ ਹੈ ਸੁਖ ਸੰਦੇ ਨਿਪਟ ਗਈ ਉਹ ਤਾਂ ਹੈ ਆਪਣਾ ਤਾਂ ਵਧੀਆ ਰਹਿ ਗਿਆ ਬਹੁਤ ਵਧੀਆ ਹੋ ਗਿਆ ਆ ਨਾਲ ਮੱਗਰ ਸਿੰਘ ਦੇ ਪਿੰਡ ਬਹੁਤ ਰੌਲਾ ਪਿਆ ਹੋ ਗਿਆ ਲੈ ਉਹ ਤੁਰਿਆ ਆਉਂਦਾ ਜਾ ਉਹਨੂੰ ਪਤਾ ਹੋਣਾ ਹਾਂ ਚਲੋ ਉਹਦੇ ਚੱਲਦੇ ਹਾਂ ਚਲੋ ਜੀ ਤੇਰੇ ਦਿਲ ਤੋਂ ਸੁਰਤ ਨਹੀਂ ਨੀਆ दारू पीती पहले भी देखो जी आप दारू पीती रज के ਹੁਣ ਤੁਸੀਂ ਪੁੱਛੋ ਕਿ ਦੂਜੇ ਮਹੀਨੇ ਕੀ ਕਰੇਗਾ ਉਹਦਾ ਕੀ ਲਾਜਾ ਫਿਰ ਦੂਜੇ ਮਹੀਨੇ ਦਾ ਮੈਂ ਕੋਟਾ ਕਿੱਟਾ ਕਰ ਲਿਆ ਤੁਹਾਡਾ ਬੋਆ ਦੋ ਦੋ ਮਹੀਨੇ ਦਾ ਕੋਟਾ ਲੈ ਕੇ ਬੈਠਾ ਨਾ ਫਿਰ ਵੋਟ ਕਿਹਨੂੰ ਭਾਈ ਮੈਂ ਦੇਖੋ ਮੇਰੀ ਗੱਲ ਸੁਣੋ ਹਾਂ ਵੋਟ ਪਾਉਣ ਤੋਂ ਪਹਿਲਾਂ ਆਪਾਂ ਨੇ ਸਭ ਨੂੰ ਇੱਕੋ ਗੱਲ ਕਹੀ ਸੀਗੀ ਬਈ ਦੇਖੋ ਜਿਹੜਾ ਦਊਗਾ ਕੱਚੀ ਦਾਰੂ ਉਹ ਪਊਗੀ ਕੱਚੀ ਵੋਟ ਚਲੋ ਜਿਹੜਾ ਪਊ ਪੱਕੀ ਦਾਰੂ ਉਹ ਪਊਗੀ ਪੱਕੀ ਵੋਟ ਜਿਹੜਾ ਦਊਗਾ ਮੁਰਗਾ ਉਹਦੀ ਕਰਾਂਗੇ ਫੁੱਲ ਸਪੋਰਟ ਜਦੋਂ ਦਾਰੂ ਉਤਰ ਗਈ ਆਪਾਂ ਵੋਟ ਕਿਸੇ ਨੂੰ ਨਹੀਂ ਮਜ਼ਾ ਹੀ ਮਜ਼ਾ ਹੀ ਆ ਗਿਆ ਫਿਰ ਭਾਈ ਕਿਹਨੂੰ ਵੋਟ ਬਈ ਦੇਖ ਭਾਈ ਵੈਸੇ ਤਾਂ ਮੈਂ ਦੱਸਣਾ ਨੀ ਸੀ ਤੁਹਾਨੂੰ ਪਰ ਇਹ ਵੀ ਦੇਖੋ ਦਾਰੂ ਪੀਤੇ ਚ ਮੈਂ ਝੂਠ ਨੀ ਬੋਲਦਾ ਦਾਰੂ ਪੀ ਕੇ ਨਾ ਬੋਲਣਾ ਚਾਹੀਦਾ ਮੈਂ ਝੂਠ ਨੀ ਬੋਲਦਾ ਤੇ ਮੈਂ ਤਾਂ ਪਹਿਲਾਂ ਪਾਉਣ ਲੱਗਿਆ ਸੀ ਚਿੜੀ ਨੂੰ ਵੋਟ ਘਰ ਵਾਲੀ ਦੀ ਗੱਲ ਯਾਦ ਆ ਗਈ ਆਪਣੀ ਹੁਣ ਵੋਟ ਪਾਉਣ ਲੱਗਿਆ ਵੀ ਤੈਨੂੰ ਘਰ ਵਾਲੀ ਦੀ ਯਾਦ ਆ ਗਈ ਡਰਦਾ ਲੱਗਦਾ ਡਰਦਾ ਡੂਡਾ ਕੋਈ ਨੀ ਜਨਾਬ ਨਾ ਬਿਲਕੁਲ ਘਰ ਵਾਲੀ ਤੋਂ ਬਿਲਕੁਲ ਨੀ ਡਰਦਾ ਮੈਂ ਤਾਂ ਪੈਸੀ ਤਹੀ ਫੇਰ ਦਿੰਦਾ ਉਹਦੀ ਘਰ ਦਿਖਦਾ ਇੱਜ਼ਤ ਕਰੀ ਦੀ ਚੱਲ ਠੀਕ ਹੈ ਉਹਨੇ ਮੈਨੂੰ ਕਿਹਾ ਸੀ ਭਾਈ ਦੇਖੋ ਤੁਸੀਂ ਸਭ ਦਾ ਇਮਾਨ ਦਾਰੂ ਪੀਤੀ ਆ ਸਾਰਿਆਂ ਦੀ ਤੁਸੀਂ ਸੱਚੇ ਦਿਲ ਨਾਲ ਸਭ ਦਾ ਤੁਸੀਂ ਮਾਨ ਸਨਮਾਨ ਕਰਨਾ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਸਭ ਨੂੰ ਵੋਟਾਂ ਪਾ ਦਿਓ ਤੇਰੇ ਖਡੋਰੀਆ।